ਹੈਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਸਾਨੂੰ ਪਤਾ ਹੈ ਕਿ ਬਈ ਟਾਈਪਿੰਗ ਟੈਸਟ ਦੇ ਸਾਰੇ ਬੱਚਿਆਂ ਦੇ ਨਾਮ ਆ ਗਏ ਨਾ, ਜਿਹੜੇ ਕੁਆਲੀਫਾਈਡ ਸੀ ਤੇ ਜਿਹੜੇ ਐਬਸੈਂਟ ਸੀ ਤੇ ਜਿਹੜੇ ਨੋਟ ਕੁਆਲੀਫਾਈਡ ਸੀ। ਤੇ ਮੈਂ ਨਾ ਹੁਣ ਇੱਕ ਪੀਡੀਐਫਸ ਕੰਪਰੈਸ ਕਰੀਆਂ ਨੇ ਸਾਰੀਆਂ ਕਿ ਬਈ ਮੇਲ ਕੁਆਲੀਫਾਈਡ ਸਿਰਫ ਕੁਆਲੀਫਾਈਡ ਰੱਖੇ ਆਪਾਂ ਨੇ, ਤੇ ਫਿਰ ਬਾਕੀ ਸਾਰੇ ਚੱਕ ਤੇ ਐਬਸੈਂਟ ਚੱਕ ਤੇ ਕੁਆਲੀਫਾਈਡ ਅਸੈਂਡਿੰਗ ਆਰਡਰ 'ਚ। ਹੁਣ ਜਿੱਦਾਂ ਆਪਾਂ ਦੇਖ ਸਕਦੇ ਹਾਂ ਕਿ ਉਹਦੇ ਬਈ ਜਰਨਲ ਦੀਆਂ ਕਿੰਨੀ ਪੋਸਟਾਂ ਨੇ। ਇੱਕ ਮਿੰਟ ਰੁਕੋ, ਦੇਖੋ ਜਰਨਲ ਦੀਆਂ 55 ਪੋਸਟਾਂ ਨੇ ਤੇ 17 ਉਹਨਾਂ ਚੋਂ ਵੂਮੈਨ ਲਈ ਰਿਜ਼ਰਵ ਨੇ ਤੇ 17 15 55 ਚੋਂ 17 ਗਏ 38 ਤੇ ਫਿਰ 38 ਪੋਸਟਾਂ ਰਹਿ ਗਈਆਂ ਆਪਣੇ ਮੇਲ ਲਈ। ਠੀਕ ਹੈ, ਤੇ ਉਦਾਂ ਹੀ 14 SCMB ਦੀ ਸੀ, 6 ਵੂਮੈਨ ਲਈ ਕੱਟਤੀ ਤੇ ਉਰੇ ਰਹਿ ਗਈਆਂ ਆਪਣੇ 8 ਪੋਸਟਾਂ ਮੇਲ ਲਈ। ਠੀਕ ਹੈ, ਉਦਾਂ RO ਦੀ 5 ਵੂਮੈਨ ਨੂੰ ਨਿਕਲ ਗਈਆਂ ਤੇ ਉਰੇ ਰਹਿ ਗਈਆਂ ਆਪਣੀ 8। ਠੀਕ ਹੈ, 13 5 ਵੂਮੈਨ ਨੂੰ ਨਿਕਲ ਗਈਆਂ, ਰਹਿ ਗਈਆਂ ਉਰੇ 8। 10 4 ਵੂਮੈਨ ਨੂੰ ਨਿਕਲ ਗਈਆਂ ਤੇ ਉਰੇ ਰਹਿ ਗਈਆਂ 6। ਠੀਕ ਹੈ, ਤੇ ਉਦਾਂ 14 6 ਵੂਮੈਨ ਨੂੰ ਨਿਕਲ ਗਈਆਂ ਤੇ ਉਰੇ ਰਹਿ ਗਈਆਂ ਆਪਣੀ 8। 2 ਵੂਮੈਨ ਨੂੰ, 1 ਵੂਮੈਨ ਨੂੰ ਨਿਕਲ ਗਈ, ਉੱਥੇ ਰਹਿ ਗਈ 1। ਠੀਕ ਹੈ, ਉਰੇ ਤਾਂ ਇੱਕ ਪੋਸਟ ਹੀ ਹੈ। ਚਲੋ ਆ ਹੋ ਗਏ। ਠੀਕ ਆ, ਤੇ 2 ਸੀ ਆਹ ਟੋਟਲ ਹੈ ਨਾ, 136 ਪੋਸਟਾਂ ਆ ਸੀ ਤੇ ਆ ਸੀ ਆਪਣੇ 19 ਪੋਸਟਾਂ ਸੀ ਵੂਮੈਨ ਲਈ। 19 ਪੋਸਟਾਂ ਸੀ ਟੋਟਲ, 6 ਵੂਮੈਨ ਦੀ ਰਿਜ਼ਰਵ ਹੋ ਗਈਆਂ ਤਾਂ 13 ਪੋਸਟਾਂ ਰਹਿ ਗਈਆਂ। MB ਨੂੰ 5 2 ਇੱਧਰ ਹੋ ਗਈਆਂ ਤੇ ਮੁੰਡਿਆਂ ਨੂੰ 3 ਰਹਿ ਗਈਆਂ। 5 2 ਇੱਧਰ ਮੁੰਡਿਆਂ ਨੂੰ 3 ਰਹਿ ਗਈਆਂ, 5 2 ਇੱਧਰ ਮੁੰਡਿਆਂ ਨੂੰ 3 ਰਹਿ ਗਈਆਂ। ਠੀਕ ਹੈ, ਤੇ ਇਦਾਂ ਕਰਕੇ ਜਰਨਲ ਦੀ 13 ਉਰੇ ਤੇ 38 ਉਰੇ। ਠੀਕ ਹੈ, ਤੇ 13 ਤੇ 38 51 ਪੋਸਟਾਂ। ਠੀਕ ਹੈ, ਟੋਟਲ ਜਰਨਲ ਦੀ ਪੋਸਟਾਂ ਹੋ ਗਈਆਂ 51। ਹੁਣ ਵੀ ਜਿਹੜੇ ਟੌਪ ਬੱਚੇ ਨੇ, ਇੱਕ ਮਿੰਟ ਰੁਕ ਜਾਓ, PDF ਜਰਨਲ ਮੇਲ ਕੁਆਲੀਫਾਈਡ ਆਹ ਦੇਖ ਲਓ ਬੱਚੇ ਵੀ ਆਪਣਾ ਨਾਮ ਤੇ ਸ਼ੇਅਰ ਕਰ ਦਿਓ ਤੁਸੀਂ ਨਾ ਆਪਣੇ ਦੋਸਤਾਂ ਨਾਲ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 51। ਤਾਂ ਬਈ ਅਭਿਸ਼ੇਕ ਸ਼ਰਮਾ ਤੇ ਪਵਨ ਕੁਮਾਰ ਤੇ ਇਹਨਾਂ ਦੇ 83.5 ਗਏ ਨੇ ਜਰਨਲ ਦੀ ਕੈਟਾਗਰੀ 'ਚ, ਹੈ ਨਾ, ਤੇ ਇਹਨਾਂ ਦਾ ਕੁਆਲੀਫਾਈਡ ਆ। ਤੇ ਮਤਲਬ ਵੀ ਇੱਥੋਂ ਤੱਕ ਸਿਰਫ ਜਿਹੜੇ ਇਹਨਾਂ ਦੇ ਉੱਪਰ ਮੈਂ ਬੱਚੇ ਗਿਣਾਏ ਨੇ ਨਾ, ਇਹਨਾਂ ਦਾ ਤਾਂ ਬਈ 101% ਓਕੇ ਆ ਕੰਮ ਜਮਾ। ਠੀਕ ਹੈ, ਤੁਸੀਂ ਆਪਣੇ ਡਾਕੂਮੈਂਟਸ ਵਗੈਰਾ ਤਿਆਰ ਰੱਖੋ। ਠੀਕ ਆ, ਉੱਦਾਂ ਹੁਣ ਗੱਲ ਕਰਾਂਗੇ ਆਪਾਂ SC ਮੇਲ ਦੀ। SC ਮੇਲ ਦੀ ਟੋਟਲ ਪੋਸਟਾਂ ਸੀ 8 ਉਰੇ ਤੇ 3 ਉਰੇ, 11 ਪੋਸਟਾਂ। ਠੀਕ ਹੈ, ਤੇ 1 2 3 4 5 6 7 8 9 10 11 ਤੇ ਬਈ ਆਹ ਭਵੇਤ ਖੋਖਰ, ਅਨਿਲ ਕੁਮਾਰ, ਇਹਨਾਂ ਤੋਂ ਉੱਪਰ ਵਾਲੇ ਬੱਚਿਆਂ ਦਾ ਤਾਂ ਦੇਖੋ 101% ਕਲੀਅਰ ਆ। ਤੇ ਆਪਣਾ ਨਾਮ ਰਹਿ ਗਿਆ 1 2 3 ਜੋਸਫ ਰਹਿ ਗਿਆ ਨਾਮ ਤੀਜੇ ਨੰਬਰ ਤੇ, ਮਤਲਬ ਜਿਹੜਾ ਆਪਣਾ ਮੇਜਰਲੀ ਨਾਮ ਆਇਆ। ਇਹਨਾਂ ਤੋਂ ਜੇ ਕੋਈ ਉਸ 'ਚ ਰਹੂਗਾ, ਮਤਲਬ ਡਾਕੂਮੈਂਟ ਵੈਰੀਫਿਕੇਸ਼ਨ 'ਚ ਜਾਂ ਮੈਡੀਕਲ 'ਚ ਰਹੂਗਾ, ਫਿਰ ਆਪਣਾ ਨਾਮ ਉੱਪਰ ਆ ਜਾਊਗਾ। ਬਟ ਕੋਈ ਨਹੀਂ, ਰੱਬ ਸੁੱਖ ਰੱਖੇ ਵੀ ਸਾਰੇ ਬੱਚਿਆਂ ਦਾ ਹੀ ਹੋ ਜਾਵੇ ਕਲੀਅਰ, ਆਪਾਂ ਆਹ ਵਾਲਾ ਕੱਢ ਦਾਂਗੇ। ਠੀਕ ਹੈ, ਤੇ ਉੱਪਰ ਵਾਲੇ ਬੱਚਿਆਂ ਦਾ ਸਿਰਫ ਉੱਪਰ ਵਾਲੇ ਬੱਚਿਆਂ ਦਾ 101% ਆ। ਠੀਕ ਆ, ਤੇ ਹੁਣ ਆਪਾਂ ਨੇ ਕਿਹੜਾ ਕਵਰ ਕਰ ਲਿਆ ਬਈ? ਜਰਨਲ SCMB ਕਰ ਲਿਆ। SCRO ਵਾਲੇ ਆ ਜਾਓ ਵੀਰ। SCRO ਆਰੇ ਮੇਲ ਕੁਆਲੀਫਾਈਡ ਜਿਹੜਾ ਬਈ ਆ ਹੈ ਆਪਣਾ SCRO ਦੀ ਟੋਟਲ ਪੋਸਟਾਂ ਦੇਖ ਲੈਂਦੇ ਆ, 3 ਉਰੇ ਤੇ 8 ਉਰੇ, ਇਹਨਾਂ ਦੀ ਵੀ 11 ਨੇ। ਤੇ ਬਈ 1 2 3 4 5 6 7 8 9 10 11 ਤੇ ਬਈ ਆਹ ਜਸਵਿੰਦਰ ਜਗਰੂਪ ਸਿੰਘ SCRO 81 ਜਾਊਗੀ ਇਹਦੀ ਲਾਸਟ ਕੱਟ ਆਫ। ਠੀਕ ਹੈ, ਤੇ ਉੱਪਰ ਵਾਲੇ ਬਾਕੀ ਸਾਰਿਆਂ ਦਾ ਕਲੀਅਰ ਹੈ। ਬਾਕੀ ਦੇਖੋ ਆ ਵੀ ਹੋ ਸਕਦਾ ਵੀ ਫੈਕਟਰ ਕੰਸੀਡਰ ਹੁੰਦਾ, ਜਿੱਦਾਂ 100 ਨੰਬਰ ਆ ਤਾਂ ਜਰਨਲ 'ਚ ਅਕਾਊਂਟ ਹੋ ਜਾਊਗਾ, 88.5 ਆ ਤਾਂ ਜਰਨਲ 'ਚ ਅਕਾਊਂਟ ਹੋ ਜਾਊਗਾ। ਤੇ ਜਿਹੜੇ ਨੀਚੇ ਦੇ 1 2 ਬੱਚੇ ਨੇ ਨਾ, ਉਹ ਵੀ ਸਿਲੈਕਟ ਹੋ ਸਕਦੇ ਨੇ, ਹਾਈ ਚਾਂਸ ਨੇ ਇਹਨਾਂ ਦੇ। ਬਾਕੀ ਆ ਦੇਖਦੇ ਨੇ ਕਿ ਜਰਨਲ ਦੀ ਕੱਟ ਆਫ ਕਿੱਥੋਂ ਤੱਕ ਚੱਕਦੇ ਨੇ ਉਹ। ਤੇ ਆਪਣੀ SCRO ਹੋ ਗਈ। ਹੁਣ BC ਕੈਟਾਗਰੀ ਵਾਲੇ ਦੀ ਗੱਲ ਕਰ ਲੈਂਦੇ ਆਪਾਂ, ਤੇ BC ਕੈਟਾਗਰੀ BC ਕੈਟਾਗਰੀ। ਚਲੋ ਮਤਲਬ ਇੱਕ ਤੁਹਾਨੂੰ ਰਫ ਆਈਡੀਆ ਮਿਲ ਜੂਗਾ ਵੀ ਬਈ ਸਾਡੇ ਕਿੰਨੇ ਨੰਬਰ ਨੇ
ਠੀਕ ਹੈ। ਕਿੰਨੀ ਪੋਸਟਾਂ ਨੇ, ਆ ਪੋਸਟਾਂ ਦੇਖ ਲਿਓ ਆਪਣੀ, ਤੇ ਆਪਣੀ ਕੈਟਾਗਰੀ ਵਾਈਜ਼ ਚੈੱਕ ਕਰ ਲਿਓ ਵੀ ਬਾਈ ਤੁਹਾਡੀ ਕਿੰਨੀ ਨੇ ਕਿੰਨੀ ਨਹੀਂ ਨੇ, ਠੀਕ ਹੈ। ਬਾਕੀ ਮੈਂ ਇੱਕ ਵਾਰੀ ਤੁਹਾਨੂੰ ਸ਼ੋਅ ਕਰ ਦਿੰਦਾ ਸਾਰਿਆਂ ਦਾ। ਆਹ ਐਕਸ ਸਰਵਿਸਮੈਨ ਜਰਨਲ ਮੇਲ ਕੁਆਲੀਫਾਈਡ, ਠੀਕ ਹੈ। ਆ ਨੇ ਅਸੈਂਡ ਚੜ੍ਹਦੇ ਕਰਮ ਚ, ਮਤਲਬ ਸਭ ਤੋਂ ਟੌਪ ਵਾਲੇ ਉੱਪਰ, ਉਸ ਤੋਂ ਨੀਚੇ ਵਾਲੇ ਨੇ ਇੱਧਰ, ਠੀਕ ਹੈ। ਆ ਹੋ ਗਿਆ, ਇਹਨਾਂ ਦਾ ਸਕਰੀਨਸ਼ਾਟ ਲੈ ਲਿਓ ਬਾਬਿਓ। ਐਕਸ ਸਰਵਿਸਮੈਨ RO ਸੈਲਫ, ਆ ਹੋ ਗਿਆ ਆਪਣੇ SCMB। ਆਹ ਵੀ ਫੀਮੇਲਸ ਹੋ ਗਈਆਂ ਜਿਹੜੀਆਂ, ਠੀਕ ਹੈ। ਫੀਮੇਲ ਜਰਨਲ ਦੀ ਆਹ ਫੀਮੇਲ ਦੀ ਟੋਟਲ ਵੈਕੈਂਸੀ ਦੇਖ ਲਈ ਇੱਕ ਵਾਰੀ, 17 ਉਰੇ ਤੇ 6 ਉਰੇ, 17 ਤੇ 6 21, ਤੇ ਵੀ 21 ਕੁੜੀਆਂ ਦੇਖ ਲੈਣੇ ਆਪਾਂ। 1 2 3 4 5 6 7 8 9 10 11 12 13 14 15 16 17 18 19 20 21। ਤਾਂ ਵੀ ਗੀਤਾ ਰਾਣੀ, ਪ੍ਰਿਥਵੀ ਰਾਜ, ਇੱਥੇ ਤੱਕ ਤੁਹਾਡੇ ਚਾਂਸਸ ਹਾਈ ਨੇ। ਬਾਕੀ ਨੀਚੇ ਵਾਲੀਆਂ ਵੀ ਦੇਖ ਲਓ, ਜਿਹੜੀ ਨੀਚੇ ਵਾਲੀਆਂ ਨੇ ਉਹ ਇਦਾਂ ਟੈਨਸ਼ਨ ਨਾ ਲਿਓ ਵੀ ਬਈ ਸਾਡਾ ਆਊਗਾ ਨਾਮ ਕਿ ਨਹੀਂ ਆਊਗਾ, ਤੁਹਾਡਾ ਵੀ ਆ ਸਕਦਾ ਨਾਮ, ਕਿਉਂਕਿ ਉੱਪਰ ਵਾਲੇ ਕਾਫੀ ਬੱਚੇ ਜੁਆਇਨ ਵੀ ਨਹੀਂ ਕਰਦੇ ਨਾ। ਅੱਗੇ ਹੋਰ ਬਈ ਅੱਗੇ ਆਪਾਂ ਦੇਖ ਲਈਏ SC RO ਫੀਮੇਲ ਜਿਨ੍ਹਾਂ ਨੇ ਕੁਆਲੀਫਾਈ ਕੀਤਾ ਭੈਣਾਂ ਨੇ, ਆ ਦੇਖੋ ਜੀ, ਠੀਕ ਹੈ। ਇੱਕ ਵਾਰੀ ਇਹਨਾਂ ਦੇ ਦੇਖ ਲੈਂਦੇ ਆਪਾਂ, ਕਹਿੰਦੇ SC RO 3, 2 ਉਰੇ ਨੇ, ਤੇ SC RO 5 ਉਰੇ ਨੇ, 5 2 7। ਤੇ ਵੀ ਜਿਹੜੀਆਂ ਆਪਣੀ SC RO ਚ 1 2 3 4 5 6 7 ਦੇਖੋ, ਜਿਨ੍ਹਾਂ ਦੇ 79 ਹੈ ਨਾ ਲਾਸਟ, ਉਹਨਾਂ ਦੇ ਹਾਈ ਚਾਂਸਸ ਨੇ ਪੂਰੇ ਕਿ ਬਈ ਇਹਨਾਂ ਦਾ ਤਾਂ ਨਾਮ ਪੱਕਾ ਹੀ ਆ ਲਿਸਟ 'ਚ। ਬਾਕੀ ਜਿਹੜੇ ਨੀਚੇ ਵਾਲੇ ਨੇ ਉਹ ਮੇਰੇ ਵਾਂਗੂ ਦੁਆ ਕਰੋ ਵੀ ਕੋਈ ਰੱਬ ਚਮਤਕਾਰ ਕਰ ਦੇ, ਕੋਈ ਨਹੀਂ, ਠੀਕ ਹੈ। ਆਪਣੀ ਤਿਆਰੀ ਤੇ ਆਪਾਂ ਹੋਰ ਮਿਹਨਤ ਕਰਾਂਗੇ। ਸਪੋਰਟਸ ਜਰਨਲ ਵਾਲੇ ਦੇਖ ਲਓ ਬਈ, ਆਪਣੀ ਉਧਰ ਬਈ ਦੇਖ ਕੇ ਨਾ ਵੀਡੀਓ ਦੇਖ ਲਓ ਵੀ ਆਪਣੀ ਤੁਹਾਡੇ ਕਿੰਨੇ ਕੁ ਆ ਰਹੇ ਨੇ, ਮਤਲਬ ਕਿੰਨੇ ਕੁ ਤੁਹਾਡੇ ਵੈਕੈਂਸੀਜ਼ ਨੇ, ਠੀਕ ਆ, ਉਹ ਇੱਕ ਵਾਰੀ ਦੇਖ ਲਓ। ਤੇ ਆ ਇਕਨੋਮਿਕ ਵੀਕਰ ਸੈਕਸ਼ਨ ਜਰਨਲ ਮੇਲ ਦੀ, ਆ ਬਈ ਐਕਸ ਸਰਵਿਸਮੈਨ BC ਸੈਲਫ ਮੇਲ ਕੁਆਲੀਫਾਈਡ, ਆਪਾਂ ਸੈਨਿਕ ਲਿਸਟ ਹੈ, ਠੀਕ ਹੈ। ਇੱਕ ਪੋਸਟ ਸ਼ਾਇਦ ਇਹਨਾਂ ਦੀ ਤਾਂ SC RO ਮੇਲ ਬਈ, ਆ ਦੇਖ ਲਓ ਆਪਣੇ ਨੰਬਰ, ਠੀਕ ਹੈ ਭਰਾ, ਸਕਰੀਨਸ਼ਾਟ ਦੇ ਲਿਓ ਵੀਰੇ। ਸਪੋਰਟਸ ਜਰਨਲ ਫੀਮੇਲ ਆ ਰਹੀ, ਠੀਕ ਹੈ। ਇਕਨੋਮਿਕ ਵੀਕਰ ਸੈਕਸ਼ਨ ਜਰਨਲ ਫੀਮੇਲ ਦੀ, ਠੀਕ ਹੈ। ਅੱਗੇ ਆਪਣੀ ਜਰਨਲ ਫੀਮੇਲ ਜਿਹਨਾਂ ਨੇ ਕੁਆਲੀਫਾਈ ਕੀਤਾ ਭੈਣਾਂ ਨੇ, ਆ ਤਾਂ ਹੋ ਗਿਆ ਨਾ ਸ਼ਾਇਦ। ਚਲੋ ਇੱਕ ਵਾਰੀ ਦੇਖ ਲਓ ਇਹਨਾਂ ਨੂੰ। ਤੇ ਉਸ ਤੋਂ ਬਾਅਦ ਕੋਈ ਰਹਿ ਤਾਂ ਨਹੀਂ ਗਿਆ ਆਪਣਾ SC ਮੇਲ ਕੁਆਲੀਫਾਈਡ, ਆ ਤਾਂ ਆਪਾਂ ਨੇ ਕਰ ਲਈ ਚੈੱਕ। ਉਸ ਤੋਂ ਬਾਅਦ SC ਫੀਮੇਲ ਕੁਆਲੀਫਾਈਡ, ਆ ਦੇਖ ਲਓ ਵੀਰੇ। ਫੀਮੇਲ ਦੀ ਆਪਾਂ ਵੈਕੈਂਸੀਆਂ ਦੇਖ ਲੈਂਦੇ ਆ। ਫੀਮੇਲ 6 ਵੈਕੈਂਸੀਆਂ ਉਰੇ ਤੇ 2 ਉਰੇ, 8 ਟੋਟਲ ਵੈਕੈਂਸੀਆਂ ਨੇ। ਤੇ ਬਈ ਇਹਨਾਂ ਚ 1 2 3 4 5 6 7 8 64.75 ਲਾਸਟ ਕੱਟ ਹੋ ਜਾਊਗੀ, ਕਰਮਜੀਤ ਕੌਰ ਨੂੰ ਮਿਲੂਗੀ, ਠੀਕ ਹੈ, ਨੌਕਰੀ। ਬਾਕੀ ਕੀ ਪਤਾ ਜਿਹੜੀ ਉੱਪਰ ਹਿਮਾਂਸ਼ੂ ਘੋਰ ਹੈ ਨਾ 79.25 ਨੇ, ਕੀ ਪਤਾ ਉਹ ਉੱਚ ਜਾਵੇ, ਜਰਨਲ ਚ ਜਾਵੇ, ਤੇ ਜਿਹੜੀ ਨੀਚੇ ਵਾਲੀ ਕੁੜੀਆਂ ਨੇ ਉਹ ਡੀਮੋਟੀਵੇਟ ਨਾ, ਉਹ ਤੁਹਾਡਾ ਵੀ ਨਾਮ ਆ ਸਕਦਾ, ਠੀਕ ਹੈ। ਤਾਂ ਆ ਹੋ ਗਈਆਂ ਗੱਲਾਂ। ਇਸ ਤੋਂ ਇਲਾਵਾ ਵੀਰ ਆਪਣਾ ਇਲਾਈਟ ਅਕੈਡਮੀ ਤੇ ਜਿਹੜੇ ਹੁਣ 21 ਦਸੰਬਰ ਨੂੰ ਪੇਪਰ ਹੋਣਾ, ਉਹਦੇ ਮੌਕ ਟੈਸਟ ਵਗੈਰਾ ਆਪਣੇ ਪਏ ਹੋਏ ਨੇ। ਆ ਕੋਰਸਿਸ 'ਚ ਜਾਓਗੇ ਤੁਸੀਂ, ਤੇ ਸੀਨੀਅਰ ਅਸਿਸਟੈਂਟ ਦੇ 300 ਦਾ ਰੇਟ ਹੈ, ਠੀਕ ਹੈ। 57 ਪਲੱਸ ਬੱਚਿਆਂ ਨੇ ਇਨਰੋਲ ਕਰ ਲਿਆ। ਉਸ ਤੋਂ ਇਲਾਵਾ ਵੀਰ ਜਿਹੜਿਆਂ ਨੂੰ ਮੇਰਾ ਨਹੀਂ ਪਤਾ ਵੀ ਬਾਈ ਮੈਂ ਕਿੰਨੇ ਪੇਪਰ ਹੁਣ ਤੱਕ ਦਿੱਤੇ ਨੇ, ਕੀ ਕੁਆਲੀਫਿਕੇਸ਼ਨ ਹੋਈ, ਕੀ ਆਪਾਂ ਨੇ ਕੁਆਲੀਫਾਈਡ ਕਰੇ, ਕਿੰਨਿਆਂ 'ਚ ਹਾਰ ਮਹਿਸੂਸ ਕਰੀ, ਹੈ ਨਾ। ਇੱਕ ਤਾਂ ਤੁਸੀਂ ਦੇਖ ਹੀ ਲਿਆ ਹੁਣ, ਠੀਕ ਹੈ, ਉਹ ਤੁਹਾਨੂੰ ਪਤਾ ਹੀ ਹੈ। ਬਾਕੀ ਆਪਣਾ ਆਹ ਚੈਨਲ, ਆਹ ਵੀਡੀਓ ਦੇਖ ਸਕਦਾ, ਉਹ 2 ਦਿਨ ਪਹਿਲਾਂ ਪਾਈ ਸੀ ਆਪਾਂ। ਬਾਕੀ ਥੈਂਕ ਯੂ ਸੋ ਮਚ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਬਾਕੀ ਮਿਲਦੇ ਆ ਨਾ ਨੈਕਸਟ ਵੀਡੀਓ। ਆ ਸਾਰੀ PDFs ਤੁਹਾਨੂੰ ਟੈਲੀਗ੍ਰਾਮ ਤੇ ਮਿਲ ਜਾਣਗੀਆਂ, ਲਿੰਕ ਇਨ ਬਾਇਓ।